परम सत्कार योग, गुरु रूप, गुरु प्यारी साध संगत, आपकी काफी लंबे समय तो मालक के चरणों में हाजिरी भर रहे हो, जो निरंतर पिछलिया सत्तां दिनों तो गुरबाणी के जाप चल रहे सन, जिन्हां दे भोग पए, भोगां तो उपरंत शुकराने का कीर्तन आप जी ने बाबा रविंद्र सिंह जी पासों सरवण किया है, और उन्होंने बड़ी सुंदर टेक गुरबाणी के कीर्तन की लई, जिन हर जपया से हर होए, हर मिलिया केल केलाली, कहिंदे जिन्हां ने सचमुच जपया ते गुरदेव कहिंदे जपण वाले उस हरी दा रूप हो जांदे ने। धन गुरु हरगोबिंद साहिब पातशाह जिन्हां ने चार प्रकार के भगत दसे ने, एक हुंदे ने कर्मवान, जेडे केवल धन पदार्थ किसी कामना के अधीन भगती करते ने, उन्होंने कहा जाता कर्मवान। दूसरे होंगे ने आरत, जेडे केवल अपने दुखों की निमिरती खातर ही भगती करते ने। तीसरे होंगे ने उपाशक, जेड़े स्त्री वांग परमेश्वर नूं पति मन के पूजते ने। ते चौथे होंगे ने ज्ञानी, जेड़े उस सर्व रूप परमात्मा नूं आत्मा नूं एक जान के भगती करते ने। उन्हां दी भगती नूं कहा भी जेड़े इस प्रकार की भगती करते ने वह हरी दा रूप हो जाते ने। ते गुरदेव दी भावें शब्द बहुत वड्डे पर जेड़ी पंक्ति की टेक बाबा जी ने कीर्तन विच लई, जिन हर जपया से हर होए, कहिंदे जिन्हां ने जपया उहदा रूप हो जांदे ने, ते जदों उहदा रूप हो जाण हर मिलिया केल केलाली, कहिंदे जिहड़ा केलां करन वाला परमात्मा ना उस परमात्मा नाल उस शरीर का मिलाप हो जांदा है, आत्मा ते परमात्मा एक हो जांदी है, जिहड़े ज्ञान रूप भगती करदे ने। ते प्यारिओ समुचा इलाका ते खास करके आ नगर, जिस नगर नूं सब नालों वड्डा माण है कि इस नगर दे विच जन्म लिया उन्हां महापुरखां ने जिन्हां ने नानक सर दे उस दरबार नूं चार चन्न लाए, ते धन सन साडे ओ बजुर्ग, जिन्हां बजुर्गां ने प्यारे बाबा आनंद सिंह महाराज जी के दर्शन किए, जदों बाबा जी ने 6 महीने का समा झोरड़ां की धरती ते दित्ता है, ते मैं अक्सर कई बार वह गल तुहाडे नाल सांझी कीती है। आम ही जिहड़े साडे जदों कदे झोरड़ां दे बजुर्गां नाल बहिंदे आ दसदे आ वी साडे पिंड विच उहनां समें विच वैली वैली लफ्ज वरतदे सी ना, वैली बहुत हुंदे सन, धड़े बने होंदे सन, गुट बने होंदे सन, पिंडां दीआं आपस विच उहनां दीआं टसलबाजियां होंदियां सन, कई बार मरन मराउण तक भी कम चल जांदा सी। ते उस वेले हिंदुस्तान की इस धरती ते अंग्रेज़ां दा राज, ते सैशन जज सरदार भगत सिंह जी जिहड़े अंग्रेज़ां वेले जज सन, ते बाबा आनंद सिंह जी दे बड़े वड्डे उपाशक सन, उन्होंने फिर बाद विच बाबा जी का जीवन लिखिया, पर उन्हां दी गल कमाल दी पढ़िया लिखिया दी जिवें आम लिखारी हुंदे ने, उह कलम नाल अपनी मत बहुत वरतदे ने। उन्होंने जिहड़ा आनंद सरोवर ग्रंथ लिखिया उहदे विच अपनी मत नहीं वरती, जिद्दां दा किसे नाल वाकिया वरतिया उहदी जुबानों सुनना, हूब हू उहनूं अपनी कलम नाल उवें लिख देना, कोई एडिट नहीं करना, बस उदां हूब हू लिख के उहनूं छापना कीता। ते कहिंदे अपने इस नगर विच कोई कतल हो गया किसी बाहरले पिंड दे बंदे दा, उहदे विच इन्नी लड़ाई वध गई, कहण लगे जो समय की चौंकी सी
ਬੱਸੀਆਂ ਦੀ ਰੈਕੋਟ ਥਾਣਾ ਸੀ ਅੰਗਰੇਜ਼ਾਂ ਦਾ, ਉਹਨਾਂ ਨੇ ਕਿਹਾ ਵੀ ਝੋਰਣਾ ਪਿੰਡ ਵਿੱਚ ਆਪਾਂ ਚੌਂਕੀ ਬਿਠਾਣੀ ਹੈ। ਚੌਂਕੀ ਲੱਭ ਜਪਦਾ ਸਾਰੀ ਵਰਤਦੇ ਹਾਂ, ਗੁਰਬਾਣੀ ਵਿੱਚ ਵੀ ਚੌਂਕੀ ਲਫ਼ਜ਼ ਵਰਤਿਆ। ਆਪਾਂ ਸਾਹਿਬ ਦਾ ਬਚਨ ਪੜ੍ਹਦੇ ਹਾਂ, ਤਾਤੀ ਵਾਓ ਨਾ ਲੱਗ ਗਈ ਪਾਰ ਬ੍ਰਹਮ ਸ਼ਰਣਾਈ, ਚੌਗਿਰਦ ਹਮਾਰੇ ਰਾਮ ਕਰ ਦੁੱਖ ਲੱਗੇ ਨਾ ਭਾਈ। ਚੌਗਿਰਦ ਹਮਾਰੇ ਰਾਮ ਕਰ ਦੁੱਖ ਲੱਗੇ ਨਾ ਭਾਈ, ਇਹਨੂੰ ਕਹਿੰਦੇ ਨੇ ਚਾਰੇ ਤਰਫ਼ ਤੋਂ ਘੇਰਾਬੰਦੀ ਕਰ ਦੇਣੀ। ਤੇ ਜਿਹੜੇ ਪੁਰਾਣੇ ਬਜ਼ੁਰਗ ਸਨ ਸੂਝਵਾਨ ਕਹਿਣ ਲੱਗੇ ਵੀ ਚੌਂਕੀ ਬੈਠ ਗਈ ਇਹ ਤੇ ਬੜਾ ਮਾੜਾ ਹੈ, ਜਦੋਂ ਪਿੰਡ ਵਿੱਚ ਚੌਂਕੀ ਬੈਠ ਜਾਵੇ ਉਹਦੇ ਆਉਣ ਦੇ ਨਾਲ ਇੱਥੇ ਉਪੱਦਰ ਵਧਣੇ ਨੇ ਘਟਣੇ ਨਹੀਂ। ਤੇ ਕਹਿੰਦੇ ਉਹਨਾਂ ਸਮਿਆਂ ਵਿੱਚ ਬਾਬਾ ਜੀ ਬਾਬਾ ਆਨੰਦ ਸਿੰਘ ਮਹਾਰਾਜ ਇਸ ਝੋਰੜਾਂ ਦੀ ਧਰਤੀ ਤੇ ਬਰਾਜੇ ਸਨ, ਉਹ ਸਾਡੇ ਪੁਰਾਣੇ ਬਜ਼ੁਰਗ ਜਿਨ੍ਹਾਂ ਨੇ ਜਾ ਕੇ ਬਾਬਾ ਜੀ ਆਪਾਸ ਬੇਨਤੀ ਕੀਤੀ ਮਹਾਂਪੁਰਖੋ ਚੌਂਕੀ ਬੈਠ ਜਾਵੇਗੀ ਬੜਾ ਮਾੜਾ ਕੰਮ ਹੋਵੇਗਾ, ਨਗਰ ਦੇ ਭਲੇ ਦਾ ਕੰਮ ਨਹੀਂ ਹੋਣਾ, ਅਪਰਾਧ ਰੁਕਣੇ ਨਹੀਂ ਤੇ ਹੋਰ ਉਪੱਦਰ ਵੱਧ ਜਾਣੇ ਨੇ, ਤੁਸੀਂ ਕੋਈ ਕਿਰਪਾ ਕਰੋ। ਤੇ ਮਹਾਂਪੁਰਖ ਕਹਿਣ ਲੱਗੇ ਕਿਰਪਾ ਗੁਰੂ ਨਾਨਕ ਨੇ ਕਰਨੀ ਹੈ, ਆਪਾਂ ਕੀ ਕਰ ਸਕਦੇ ਹਾਂ। ਕਹਿਣ ਲੱਗੇ ਜੀ ਕੋਈ ਨਾ ਕੋਈ ਸਮੱਤ ਤੇ ਦਿਓ ਨਾ। ਤੇ ਆਨੰਦ ਸਰੋਵਰ ਵਿੱਚ ਲਿਖਿਆ ਕਹਿੰਦੇ ਮਹਾਂਪੁਰਖ ਬਾਬਾ ਆਨੰਦ ਸਿੰਘ ਕਹਿੰਦੇ ਚਲੋ ਫਿਰ ਜੇ ਬਹੁਤਾ ਕਹਿੰਦੇ ਹੋ ਜੇ ਉਪੱਦਰ ਵਧਣਗੇ ਚੌਂਕੀ ਆਉਣ ਨਾਲ ਕੋ ਕਰਮ ਵਧਣਗੇ ਆਪਾਂ ਇਉਂ ਕਰਦੇ ਹਾਂ ਉਹ ਚੌਂਕੀ ਛੱਡ ਕੇ ਧਰਮ ਦੀ ਚੌਂਕੀ ਬਿਠਾ ਦਿੰਦੇ ਹਾਂ। ਕਹਿਣ ਲੱਗੇ ਜੀ ਕਹਿਣ ਦਾ ਕੀ ਭਾਵ, ਕਹਿੰਦੇ ਆਪਾਂ ਨਗਰ ਦੇ ਵਿੱਚ ਇੱਕ ਗੁਰਦੁਆਰਾ ਬਣਾਉਂਦੇ ਹਾਂ ਧਰਮ ਦੀ ਚੌਂਕੀ, ਕਿਉਂਕਿ ਪਹਿਲਾਂ ਇਹ ਜਿਹੜੀ ਵੱਡੀ ਧਰਮਸ਼ਾਲਾ ਹੈ ਜਿਹਨੂੰ ਆਪਾਂ ਬਾਬਾ ਬਾਲਕ ਜੀ ਵਾਲੀ ਧਰਮਸ਼ਾਲ ਕਹਿੰਦੇ ਹਾਂ ਉਹੀ ਨਗਰ ਵਿੱਚ ਸੀ। ਤੇ ਇੱਕ ਡੇਰਾ ਹੁੰਦਾ ਸੀ ਬਜ਼ੁਰਗ ਦਲੀਪ ਸਿੰਘ ਜੀ ਉਹਨਾਂ ਦੇ ਪਿਤਾ ਜੀ ਉਹ ਭਾਵੇਂ ਅੱਖਾਂ ਤੋਂ ਮਨਾਖੇ ਸਨ ਪਰ ਗੁਰਬਾਣੀ ਦੇ ਕਹਿੰਦੇ ਬਹੁਤ ਗਿਆਨਵਾਨ ਸਨ, ਉਹਨਾਂ ਨੇ ਬੜਿਆਂ ਨੂੰ ਸੰਥਿਆ ਕਰਾਈ। ਤੇ ਉਹਨਾਂ ਬਜ਼ੁਰਗਾਂ ਦੇ ਕਹਿਣ ਤੇ ਬਾਬਾ ਜੀ ਕਹਿੰਦੇ ਧਰਮ ਦੀ ਚੌਂਕੀ ਬਿਠਾਉਂਦੇ ਹਾਂ। ਤੇ ਫਿਰ ਬਾਬਾ ਜੀ ਦੇ ਉਸ ਬਚਨ ਤੇ ਸਾਡੇ ਉਹਨਾਂ ਝੋੜਾ ਨਗਰ ਦੇ ਬਜ਼ੁਰਗਾਂ ਨੇ ਪਹਿਰਾ ਦਿੱਤਾ ਤੇ ਬਾਬਾ ਜੀ ਨੇ ਆਹ ਅਸਥਾਨ ਜਿਹਦੀ ਨਿਉਂ ਆਪ ਰਖਾਈ ਅਰਦਾਸ ਕਰਾ ਕੇ ਤੇ ਨਾਮ ਇਸ ਗੁਰਦੁਆਰੇ ਦਾ ਸੁੱਖ ਸਾਗਰ ਵੀ ਧੰਨ ਬਾਬਾ ਆਨੰਦ ਸਿੰਘ ਨੇ ਆਪਣੀ ਰਸਨਾ ਤੋਂ ਆਪ ਰੱਖਿਆ। ਤੇ ਸੱਚਮੁੱਚ ਜਿਹੜੇ ਰੱਬ ਦੇ ਪਿਆਰੇ ਹੁੰਦੇ ਨੇ ਉਹ ਹਰੀ ਦਾ ਰੂਪ ਹੋ ਜਾਂਦੇ ਨੇ। ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜਿਨ੍ਹਾਂ ਦੀ ਉਪਾਸ਼ਨਾ ਭਗਤੀ ਬਾਬਾ ਜੀ ਬਾਬਾ ਆਨੰਦ ਸਿੰਘ ਮਹਾਰਾਜ ਨੇ ਕੀਤੀ, ਭਗਤ ਜੀ ਭਗਤ ਰਵਿਦਾਸ ਸਾਹਿਬ ਜੀ ਜਿਨ੍ਹਾਂ ਨੂੰ ਜਿਹੜੀ ਸਾਡੀ ਮਨੂ ਸਿਮਰਤੀ ਹੈ ਇਸ ਮੁਲਕ ਦੇ ਵਿੱਚ ਸਦੀਆਂ ਤੋਂ ਚੱਲੀ ਆ ਰਹੀ, ਉਹਦੇ ਨਾਲ ਲੋਕਾਂ ਨੂੰ ਮਜ਼ਬਾਂ ਜਾਤਾਂ ਉੱਚੇ ਨੀਵੇਂ ਬੜੀ ਕੈਟਾਗਰੀ ਵਿੱਚ ਵੰਡਿਆ, ਪਰ ਬਲਿਹਾਰ ਜਾਇਓ ਬਾਬੇ ਨਾਨਕ ਤੋਂ ਸਭ ਨੂੰ ਨਵੀਨ ਧਰਮ ਔਰ ਸਾਡੇ ਸਭ ਨਾਲੋਂ ਕ੍ਰਾਂਤੀਕਾਰੀ ਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਜਿਨ੍ਹਾਂ ਨੇ ਇੱਥੇ ਆ ਕੇ ਇੱਕੋ ਹੋਕਾ ਦਿੱਤਾ ਹੈ, ਕਿਉਂਕਿ ਦੁਨੀਆਂ ਤੇ ਇੱਕ ਵਿਧਾਨ ਬਣ ਗਿਆ ਸੀ ਵੀ ਜਿਹੜਾ ਗਿਆਨ ਹੈ ਇਹ ਕੇਵਲ ਉੱਚੀ ਜਾਤੀ ਤੱਕ ਸੀਮਿਤ ਰਹੇਗਾ, ਜਿਹੜੇ ਧਾਰਮਿਕ ਗ੍ਰੰਥ ਨੇ ਕੇਵਲ ਉੱਚੀ ਜਾਤੀ ਤੱਕ ਸੀਮਿਤ ਰਹਿਣਗੇ। ਤੇ ਤੀਸਰੇ ਪਾਤਸ਼ਾਹ ਧੰਨ ਗੁਰੂ ਅਮਰਦਾਸ ਮਹਾਰਾਜ ਨੂੰ ਉੱਚ ਜਾਤੀ ਦੇ ਲੋਕਾਂ ਨੇ ਕਿਹਾ ਸੀ ਵੀ ਦੁਨੀਆਂ ਤੇ ਚਾਰ ਵੇਦ ਨੇ, ਸਿਮਰਤੀਆਂ ਨੇ, ਪੁਰਾਣ ਹੈ, ਕੁਰਾਨ ਹੈ, ਭਾਵੇਂ ਇਹ ਸਾਡੇ ਧਰਮ ਦੇ ਨਹੀਂ ਪਰ ਜਿਹੜਾ ਹਿੰਦੁਸਤਾਨ ਹੈ ਇਹਦੀ ਅਗਵਾਈ ਵੇਦ ਕਰਦੇ ਨੇ, ਇਹਦੀ ਅਗਵਾਈ ਸ਼ਸਤਰ ਕਰਦੇ ਨੇ, ਇਹਦੀ ਅਗਵਾਈ ਸਿਮਰਤੀਆਂ ਕਰਦੀਆਂ ਨੇ, ਤੁਹਾਨੂੰ ਤੁਹਾਡੇ ਦੋ ਪਹਿਲੇ ਗੁਰੂਆਂ ਨੂੰ ਤੇ ਤੁਹਾਨੂੰ ਇਹ ਨਵਾਂ ਗ੍ਰੰਥ ਨਵੀਂ ਬਾਣੀ ਕਿਉਂ ਲਿਖਣੀ ਪੈ ਰਹੀ ਹੈ। ਤੇ ਗੁਰਦੇਵ ਨੇ ਕਿਹਾ ਸੀ ਤੁਸੀਂ ਵਿਦਵਾਨ ਸੱਜਣੋ ਪਰਮੇਸ਼ਰ ਮੀਂਹ ਕਿਉਂ ਪੈਂਦਾ, ਕੁਦਰਤ ਮੀਂਹ ਕਿਉਂ ਪੈਂਦੀ ਹੈ? ਕਹਿੰਦੇ ਜੀ ਮੀਂਹ ਤਾਂ ਪੈਂਦਾ ਜਿਹੜਾ ਧਰਤੀ ਦਾ ਪਾਣੀ ਹੈ ਉਹਦੇ ਤੱਕ ਪਹੁੰਚਣਾ ਹਰ ਇੱਕ ਬੰਦੇ ਦੇ ਵੱਸ ਦਾ ਕੰਮ ਨਹੀਂ, ਉਹਦੇ ਵਾਸਤੇ ਪੈਸਾ ਚਾਹੀਦਾ, ਖੂਹ ਲਾਉਣਾ ਪਵੇਗਾ, ਬੜੇ ਯਤਨ ਤੋਂ ਬਾਅਦ ਉਹ ਧਰਤੀ ਦਾ ਪਾਣੀ ਉਹਦੇ ਤੱਕ ਪਹੁੰਚ ਉਹ ਅਮੀਰ ਲੋਕ ਕਰਦੇ ਨੇ। ਤੇ ਜਿਹੜੇ ਰੱਬ ਨੂੰ ਮੰਨਦੇ ਨੇ ਉਹ ਕਹਿੰਦੇ ਜੀ ਇਹ ਕੁਦਰਤ ਦਾ ਕ੍ਰਿਸ਼ਮਾ ਹੈ, ਪਰਮੇਸ਼ਰ ਦੀ ਕਲਾ ਹੈ, ਭਾਵੇਂ ਸਾਇੰਸ ਇਹਨੂੰ ਕਹਿੰਦੀ ਹੈ ਵੀ ਸਮੁੰਦਰ 'ਚੋਂ, ਉਹ ਵੱਖਰੀ ਗੱਲ ਹੈ, ਮੈਂ ਸਾਇੰਸ ਦਾ ਪੱਖ ਉਹਨੂੰ ਮੈਂ ਝੁਟਲਾਉਂਦਾ ਨਹੀਂ, ਪਰ ਜੋ ਮੈਂ ਇਤਿਹਾਸਿਕ ਤੱਥ ਕਹਿ ਰਿਹਾ। ਕਹਿਣ ਲੱਗੇ ਜੀ ਉਹ ਰੱਬ ਕਿਰਪਾ ਕਰ ਦਿੰਦਾ ਵੀ ਜਿਨ੍ਹਾਂ ਦੀ ਖੇਤੀ ਖੂਹਾਂ ਤੱਕ ਪਹੁੰਚ ਨਹੀਂ, ਧਰਤੀ ਦਾ ਪਾਣੀ ਨਹੀਂ ਕੱਢ ਸਕਦੇ, ਪਰਮੇਸ਼ਰ ਉਹਨਾਂ 'ਤੇ ਤਰਸ ਕਰਕੇ ਮੀਂਹ ਦਾ ਪਾਣੀ ਪਾ ਕੇ ਉਹਨਾਂ ਨੂੰ ਵੀ ਖਾਣ ਜੋਗੇ ਦਾਣੇ ਦੇ ਦਿੰਦਾ ਹੈ। ਤੇ ਸੱਚੇ ਪਾਤਸ਼ਾਹ ਕਹਿਣ ਲੱਗੇ ਹੁਣ ਅਗਲੀ ਗੱਲ, ਜਿਨ੍ਹਾਂ ਗ੍ਰੰਥਾਂ ਦੀ ਤੁਸੀਂ ਗੱਲ ਕੀਤੀ ਹੈ ਵੀ ਹਿੰਦੁਸਤਾਨ ਦੀ ਅਗਵਾਈ ਕਰਦੇ ਨੇ ਭਾਰਤ ਦੀ,
उस भारत विच इन्हां ग्रंथां नूं पढ़ कौन सकदा है ते झट बोल पे जी उन्हां ते साडा हक है केवल क्योंकि यह साडा विधान बनिया साडे पुरखियां ने कि इस विद्या नूं असीं पढ़ सकदे हां कहण लगे जिहड़ी विद्या नूं पढ़ भी तुसीं सकदे हो कहण लगे उन्हां जातियां जिन्हां नूं तुसीं इन्हां ग्रंथां दे दर्शन भी नहीं करन दिंदे कहण लगे साडे गुरु नानक ने तरस कीता इन्हां सारे ग्रंथां दा नचोड़ कढ के धुरकी बाणी लैके आंदी जिहदे ते केवल कल्ली उच्ची जाति दा नहीं उच्ची बरादरी दा नहीं इस बाणी ते हर एक दा हक होवेगा। ते गुरदेव ने बचन भी कहा जैसे धरती उपर मेघला बरसत है क्या धरती मधे पाणी नाहीं कहिंदे रब कमला नहीं धरती विच ही बड़ा पानी है उत्तों क्यों मीह पाउंदा है उत्तों मीह तां पाउंदा है कि जिन्हां दी धरती दे पानी तक पहुँच ना होवे उस पानी नाल अपनी खेती नूं हरियां भरियां कर लैण। प्यारिओ कहिंदे सतगुरु गुरु नानक देव महाराज ने तरस करके इह धुरकी बाणी इस मात लोक ते लैके आंदी कि जिन्हां ग्रंथां ते जिन्हां नूं मुक्ति दा मार्ग मन के केवल कुछ जातियां वास्ते सीमित कर दिता सी गुरु नानक ने यह चौं वर्णा दा सांझा ग्रंथ चौं वर्णा दी सांझी बाणी तां संसार ते लैके आंदी ते तां जो साहिब कहिंदे ने खत्री ब्राह्मण शूद वैस चार वर्ण वंडे ने ना खत्री ब्राह्मण पंडित लोग शूद्र ते वैश कहिंदे हर एक नूं वखरा वखरा काम वंड दिता भी तुसीं आह करना आह करना है पर जिहड़े इह धार्मिक ग्रंथ सन इन्हां तों बड़ियां जातियां नूं वंचित कर दिता ते कहिंदे गुरु ने तरस करके कहा इह जिहड़ा गुरु ग्रंथ है इह गुरु दी बाणी है इह सारिआं धर्मां दी सांझी है। ते साडे पंथ रतन ग्यानी संत सिंह जी मस्कीन जिन्हां नूं इक निरंकारी संपर्दा दे बंदे ने दिल्ली विच सवाल किया भी जिहड़ा शरीर है वह गुरु हुंदा है वह ज्ञान वह गल्लां भी करदा है वह तुहाडे दुख सुख भी सुणदा है तुसीं इह सिख धर्म दे लोक इक कागज ते इन्ना विश्वास करी बैठे हो पहली गल ते मैं बोलना नहीं चाहुंदा पर मैं तथ सामने रख रहा हां मस्कीन जी दी टेप विच भी इह बोल ने ते कहिंदे जदों उन्हां ने इह गल कही ना फिर उन्हां ने बाह कमाल कर दित्ती कहिंदे प्रोफेसर साहब गल कागज़ दी नहीं जिहड़ी गल उन्होंने फिर पंक्ति द्वारा सिद्ध की गुरमुख प्यारे गुरबाणी जिहड़े पढ़ते ने विरले पाठी ने जिहड़े बैठे ने मैं इन्हां दा सत्कार भी तां करदा आम पाठी सिंह हुंदा पाठ करदिआं करदिआं बड़े साल लंघ जांदे ने अपने अचरवाल पिंड की गल है मैनूं नां नहीं इन्हां नूं तारी होणा नूं याद आउणा कहिंदे पाठ कराया सहज ते उदों आई सन भी गर्मी सी उह बापू ने बाबे ने मंजी चकनी दरख्त थले बहना पक्खी झलनी कदे पाठ भी कर लेना ते जिहड़ी माता प्रशादा छकांदी सी ना उह दो चार दिन देखिया ते कहिंदी बाबा मैं जदों उधरों घर तो आनी आ प्रशादा लैके तू इत्थे मंजी ते रहिंदा पाठ किहड़े वेले करदा पाठ किहड़े वेले पढ़दा भावे नास्तिकता दा जवाब सी पर मैनूं बड़ा चंगा लग्गिया कहिण लग्गिया माता ਮੈਨੂੰ ਤਾਂ ਪੜ੍ਹਦੇ ਨੂੰ 40 ਸਾਲ ਹੋ ਗਏ ਮੈਂ ਤਾਂ ਤੁਹਾਨੂੰ ਉਡੀਕਦਾ ਵੀ ਤੁਸੀਂ ਕਦੋਂ ਸੁਣਨ ਆਵੋਗੇ ਟੱਬਰ ਚੋਂ ਇੱਕ ਜਾਣਾ ਸਾਡਾ ਹਾਲ ਹੈ ਵੀ ਪਾਠ ਕਰਾ ਲਿਆ ਭੋਗ ਵਾਲੇ ਦਿਨ ਦੀ ਉਡੀਕ ਰੱਖਣੀ ਹੈ ਵੀ ਕੀ ਛਕਾਉਣਾ ਆਇਆਂ ਗਿਆਂ ਨੂੰ ਕਿਹੜਾ ਟੈਂਟ ਲਾਉਣਾ ਹੈ ਫਿਰ ਇਕੱਲਾ ਦੋਸ਼ ਪਾਠੀਆਂ ਦਾ ਵੀ ਨਹੀਂ ਪਰ ਮੈਂ ਪਾਠੀ ਤਾਂ ਕਹਿ ਰਿਹਾ ਕਿ ਗੁਰਮੁਖ ਪਿਆਰੇ ਉਹ ਪਾਠੀ ਜਿਹੜੇ ਪੜ੍ਹਦੇ ਨਹੀਂ ਉਹਨਾਂ ਨੂੰ ਯਾਦਾਸ਼ਤ ਵੀ ਬੜੀ ਹੈ ਯਾਦਾਸ਼ਤ ਹੋਣੀ ਚਾਹੀਦੀ ਵੀ ਇਕੱਲਾ ਪੜ ਪੜ ਗੱਡੀ ਲੱਦੀ ਹੈ ਪੜ ਪੜ ਭਰੀ ਹੈ ਸਾਥ ਪੜ੍ਹੀ ਜਾਂਦੇ ਹਾਂ ਲੋਕਾਂ ਨੂੰ ਸੁਣਾ ਤੇ ਵੀ 48 ਘੰਟੇ 'ਚ ਖੰਡ ਪਾਠ ਦਾ ਭੋਗ ਪਾਤਾ ਅਤੇ ਜੇ ਤੁਹਾਨੂੰ ਕੋਈ ਭਾਈ ਸਾਹਿਬ ਆਹ ਪੰਗਤੀ ਜਿਹੜਾ ਬੰਦਾ ਪਾਠ ਕਰਦਾ ਹੋਵੇ ਉਹਦੇ 'ਤੇ ਇੰਨੀ ਬਾਣੀ ਰਮ ਜਾਣੀ ਚਾਹੀਦੀ ਹੈ ਵੀ ਬੰਦਾ ਬੋਲੇ ਅਤੇ ਝੱਟ ਉਹ ਪੰਗਤੀ ਫੜ ਲੈਂਦਾ ਵੀ ਨਹੀਂ ਹਾਂ ਆਹ ਪੰਗਤੀ ਦਾ ਮੈਨੂੰ ਪਤਾ ਹੈ ਇਹ ਨਹੀਂ ਹੋਮੇ ਕਈ ਵਾਰੀ ਕਦੇ ਜਾਈਏ ਮੱਥਾ ਟੇਕਣ ਪਾਠੀ ਨੂੰ ਕਹਿੰਦੇ ਹਾਂ ਬੋਲ ਕੁਝ ਸੁਣਾ ਭਾਈ ਕਈ ਵਾਰੀ ਉਹ ਇਕੱਲਾ ਮੂੰਹ ਬੰਨਿਆ ਅਤੇ ਬੋਲਦਾ ਨਹੀਂ ਪਰ ਉਹ ਕਈ ਵਾਰੀ ਜੇ ਬੋਲ ਵੀ ਪਏ ਫਿਰ ਕਹਿ ਦਿੰਦੇ ਵੀ ਕੋਈ ਇਹ ਹੋਮੇ ਨਹੀਂ ਤੂੰ ਇੱਥੋਂ ਥੋੜ੍ਹੀ ਜਿਹੀ ਮਿਸਟੇਕ ਕਰ ਗਿਆ ਆਹ ਵਿਸ਼ਰਾਮ ਆਏ ਨਹੀਂ ਇਹ ਪੰਗਤੀ ਦਾ ਆਏ ਹੈ ਖੁੱਭ ਜਾਣਾ ਚਾਹੀਦਾ ਹਰ ਫੀਲਡ ਵਿੱਚ ਖੁੱਭ ਕੇ ਉਹਨੂੰ ਚਿੱਤ ਲਾ ਕੇ ਮੈਂ ਰਾਤੀ ਵੀ ਬੇਨਤੀ ਕੀਤੀ ਸੀ ਚਿੱਤ ਲਾ ਕੇ ਕਰੀਏ ਅਤੇ ਕਹਿੰਦੇ ਗਿਆਨੀ ਜੀ ਕਹਿਣ ਲੱਗੇ ਤੁਹਾਡਾ ਸਵਾਲ ਬੜਾ ਮੈਨੂੰ ਚੁਭਿਆ ਵੀ ਹੈ ਪਰ ਇਹਦਾ ਮੈਂ ਜਵਾਬ ਬੜੀ ਹਲੀਮੀ ਨਾ ਦੇਣਾ ਕਿਉਂਕਿ ਵਿਦਵਾਨ ਸਨ ਕਹਿੰਦੇ ਸ਼੍ਰੀਮਾਨ ਭਗਤ ਰਵਿਦਾਸ ਸਾਹਿਬ ਜੀ ਨੇ ਇੱਕ ਪਾਵਨ ਸ਼ਬਦ
अपनी रसना तो उचारे है। धन गुरु अर्जन देव जी महाराज ने उस पावन शब्द को भगत रविदास साहब जी के बड़े पावन शब्द बड़े भगतों की बाणी सतगुरु श्री गुरु ग्रंथ साहब जी महाराज में दर्ज किया है। कहिंदे गल कागज़ की नहीं जिहड़ी गल उन्होंने बोली, कहिंदे भगत जी का कथन है तरतार पवित्र कर मानिए रे जैसे काग दा करत विचारंग। ताड़ी का दरख्त बंगाल में बहुत होंदा है ते कहिंदे ताड़ी का जिहड़ा पेड़ है उन्हूं अपवित्र मन्निया जांदा है उन्हां समयां च। अज भी पंडित लोग मन्नदे होणे ने क्यों, कहिंदे जिहड़ी उस वेले मदुरा बणदी सी ना उह ताड़ी दे दरख्त विचों निकलदी सी भाव शराब। ते कहिंदे उन्हूं पंडित लोग कहिंदे सन इह सभ नालों अपवित्र है सभ नालों माड़ा पेड़ है, पर कहिंदे जदों उन्हां ने अपने ग्रंथां दीआं आयतां लिखणीआं होंदीआं सन उदों सभ नालों वधिया कागज सभ नालों वधिया पत्ता भी ताड़ी दा हुंदा सी। ते ज्ञानी जी कहिण लगे भगत साहिब जी ने कमाल कर दित्ती, कहिण लगे तरतार पवित्र कर मानिए रे जैसे काग दा करत विचारंग, भगत भगौत लिखी है तहि उपरे पूजिए कर नमस्कारंग। कहिंदे जिहड़े पत्ते नूं मत्थे नहीं लाउणा चाहुंदे सन, जिहड़े दरख्त दा अपनी जवान तों नां नहीं लैणा चाहुंदे सन, कहिंदे जदों उस दरख्त दे पत्तियां ते रब दा नाम लिख दित्ता ना, कहिंदे उहनां पत्तियां नूं भी लोकी मत्था टेकण लग गए। उह कहिंदे प्यारिया गल कागज़ दी नहीं, दुनिया ते कागज़ ते बाहरल्या मुल्कां विच बड़े कीमती बड़े महंगे होणगे, पर असीं अपणे इस ग्रंथ नूं जिस नूं तूं कागज़ कह रहे हैं ना ਤਾਂ ਮੱਥਾ ਟੇਕਦੇ ਹਾਂ ਕਿ ਇਸ ਕਾਗਜ਼ ਤੇ ਸਾਡੇ ਗੁਰੂ ਨਾਨਕ ਨੇ ਸਾਡੀਆਂ ਪੰਜ ਪਾਤਸ਼ਾਹੀਆਂ ਉਹਨਾਂ ਭਗਤਾਂ ਦੇ ਅੰਮ੍ਰਿਤ ਬੋਲ ਲਿਖੇ ਨੇ ਉਹਨਾਂ ਬੋਲਾਂ ਦੀ ਪੂਜਾ ਹੋ ਰਹੀ ਹੈ ਉਹਨਾਂ ਬੋਲਾਂ ਦੀ ਪੂਜਾ। ਤੇ ਬਾਬਾ ਜੀ ਨੇ ਸ਼ਬਦ ਪੜਿਆ ਜਿਨ ਹਰ ਜਪਿਆ, ਪੂਜਾ ਤਾਂ ਹੈ ਇਹ ਸਾਡੇ ਗੁਰੂ ਦੇ ਪਾਵਨ ਰਸਨਾ ਦੇ ਬੋਲੇ ਹੋਏ ਸ਼ਬਦ ਨੇ। ਤੇ ਸਰੀਰਾਂ ਦਾ ਸਤਿਕਾਰ ਕਿਉਂ ਹੈ, ਭਗਤ ਰਵਿਦਾਸ ਸਾਹਿਬ ਨੇ ਕਹਿ ਦਿੱਤਾ ਵੀ ਜਿਹੜੇ ਤੁਸੀਂ ਮੈਨੂੰ ਕਹਿੰਦੇ ਆ ਵੀ ਤੇਰੀ ਜ਼ਾਤ ਤੂੰ ਉੱਚੀ ਕੁਲ ਦਾ ਨਹੀਂ, ਤੇ ਪਰ ਕਹਿਣ ਲੱਗੇ ਮੈਂ ਹੈਰਾਨ ਆ ਵੀ ਜਿਹੜੇ ਲੋਕ ਮੇਰੇ ਨਾਲ ਈਰਖਾ ਕਰਦੇ ਸਨ ਅੱਜ ਉਹ ਲੰਮੇ ਪੈ ਕੇ ਮੈਨੂੰ ਡੰਡੌਤਾ ਕਰਦੇ ਨੇ ਕਿਉਂ। ਦਰਖਤ ਅਪਵਿੱਤਰ ਸੀ, ਪੱਤੇ ਅਪਵਿੱਤਰ ਸਨ, ਰੱਬ ਦਾ ਨਾਂ ਲਿਖਿਆ ਉਹ ਪੱਤੇ ਪੂਜਣ ਯੋਗ ਹੋ ਗਏ। ਭਗਤ ਰਵਿਦਾਸ ਸਾਹਿਬ ਕਹਿੰਦੇ ਜਦੋਂ ਮੈਂ ਆਪਣੇ ਸਰੀਰ ਰੂਪੀ ਪੱਤਿਆਂ ਤੇ ਰੱਬ ਦਾ ਨਾਂ ਲਿਖ ਲਿਆ ਨਾ, ਜਿਹੜੇ ਵੱਡੇ ਵੱਡੇ ਆਪਣੀਆਂ ਜਾਤਾਂ ਦਾ ਮਾਣ ਕਰਦੇ ਸਨ ਉਹ ਲੰਮੇ ਪੈ ਕੇ ਡੰਡੌਤ ਕਰਨ ਲੱਗੇ। ਇੱਕ ਵਾਰ ਫਿਰ ਸਰਵਣ ਕਰਿਓ, ਤਰਤਾਰ ਅਪਵਿੱਤਰ ਕਰ ਮਾਨੀਏ ਰੇ ਜੈਸੇ ਕਾਗ ਦਾ ਕਰਤ ਵਿਚਾਰੰਗ, ਭਗਤ ਭਗੌਤ ਲਿਖੀਏ ਤੇ ਉਪਰੇ ਪੂਜੀਏ ਕਰ ਨਮਸਕਾਰੰਗ। ਤੇ ਭਗਤ ਜੀ ਕਹਿੰਦੇ ਮੇਰੀ ਜਾਤ ਕੁੱਟ ਵੰਡਲਾ ਢੋਰ ਢਵੰਤਾ ਨਿਤ ਹੈ ਬਨਾਰਸੀ ਆਸ ਪਾਸਾ, ਕਹਿੰਦੇ ਮੈਂ ਤੇ ਬਨਾਰਸ ਦੇ ਨੇੜੇ ਰਹਿਣ ਵਾਲਾ, ਮੇਰੀ ਬਰਾਦਰੀ ਦੇ ਲੋਕ ਮਰੇ ਪਸ਼ੂਆਂ ਨੂੰ ਢੋ ਕੇ ਉਹਨਾਂ ਦਾ ਚੰਮ ਲਾਉਂਦੇ, ਪਰ ਕਹਿੰਦੇ ਅਬ ਵਿਪਰ ਪ੍ਰਧਾਨ ਤੈ ਕਰਹਿ ਪਰ। ਕਹਿਣ ਲੱਗੇ ਉਹ ਜਿਹੜੇ ਵੱਡੀਆਂ ਵੱਡੀਆਂ ਜਾਤਾਂ ਦਾ ਅਪਮਾਨ ਕਰਨ ਵਾਲੇ ਸਨ ਨਾ, ਤੇਰੇ ਨਾਮ ਸਰਣਾਏ ਰਵਿਦਾਸ ਦਾਸਾ, ਕਹਿੰਦੇ ਅੱਜ ਮੈਨੂੰ ਡੰਡੌਤਾ ਕਰਦੇ ਨੇ ਰਵਿਦਾਸ ਕਰਕੇ ਨਹੀਂ, ਬਰਾਦਰੀ ਕਰਕੇ ਨਹੀਂ, ਸਰੀਰ ਕਰਕੇ ਨਹੀਂ, ਕਿਉਂਕਿ ਮੈਂ ਤੇਰੇ ਨਾਮ ਦੀ ਸ਼ਰਨ ਵਿੱਚ ਆ ਗਿਆ। ਜਿਨ ਹਰ ਜਪਿਆ ਸੇ ਹਰ ਹਰ, ਉਹ ਜਪ ਕੇ ਹਰੀ ਵਰਗਾ ਹੋ ਗਿਆ ਸੀ। ਤੇ ਜਿਹੜੇ ਸੱਚਮੁੱਚ ਹਰੀ ਵਰਗੇ ਹੋ ਜਾਂਦੇ ਨੇ ਨਾ, ਦੁਨੀਆ ਉਹਨਾਂ ਦਾ ਨਾਮ ਵੀ ਸਤਿਕਾਰ ਨਾਲ ਲੈਂਦੀ ਹੈ। ਤੇ ਜਦੋਂ ਕੋਈ ਬਹੁਤੀ ਚੀਜ਼ ਨਾ ਬਹੁਤੀ ਬਹੁਤ ਤਾਤ ਵਿੱਚ ਹੋ ਜਾਏ ਉਹਦੀ ਵੈਲਿਊ ਘੱਟ ਜਾਂਦੀ ਹੈ। ਕਈ ਫਸਲਾਂ ਜਿਹੜੀਆਂ ਆਪਾਂ ਵੰਡਵੀਆਂ ਲਾਉਂਦੇ ਹਾਂ ਨਾ, ਉਹ ਹੁੰਦੀਆਂ ਭਾਵੇਂ ਥੋੜ੍ਹੀਆਂ ਨੇ ਪਰ ਉਹ ਜਾਂਦੇ ਹੀ ਵਿਕ ਜਾਂਦੀਆਂ ਨੇ। ਜਿਹੜੀਆਂ ਬਹੁਤ ਤਾਤ ਵਿੱਚ ਹੋ ਜਾਣ ਉਹਨਾਂ ਦੀ ਖਾਤਰ ਸਾਨੂੰ ਸੰਘਰਸ਼ ਕਰਨਾ ਪੈਂਦਾ। ਜਿਹੜਾ ਸੰਤ ਸ਼ਬਦ ਸੀ ਨਾ ਬਹੁਤ ਹੀ ਸਤਿਕਾਰਤ ਸੀ ਔਰ ਹੈ, ਪਰ ਪਿਆਰਿਓ ਜਦੋਂ ਅਸੀਂ ਆਮ ਹੀ ਜਣੇ ਖਣੇ ਇਸ ਸ਼ਬਦ ਦੀ ਦੁਰਵਰਤੋਂ ਕਰਦੇ ਹਾਂ, ਰੱਬ ਦਾ ਨਾਂ ਨਹੀਂ ਸਾਡੇ ਅੰਦਰ, ਭਗਤ ਭਗੌਤ ਲਿਖੀ ਹੈ ਤੇ ਉਪਰੇ ਆ ਹਿਰਦੇ ਰੂਪੀ ਸਰੀਰ ਤੇ ਨਾਂ ਨਹੀਂ ਲਿਖਿਆ ਰੱਬ ਦਾ, ਫਿਰ ਪਿਆਰਿਓ ਸਾਡੇ ਵਰਗੇ ਸਰੀਰਾਂ ਨੂੰ ਵੀ ਗੁਰਬਾਣੀ ਨੇ ਕਹਿ ਦਿੱਤਾ। ਸ੍ਰੀਮਾਨ ਭਾਈ ਗੁਰਦਾਸ ਜੀ ਦਾ ਕਥਨ ਹੈ, ਗੁੱਛਾ ਹੋਏ ਤਰਘਾਨੂਆਂ ਕਿਉਂ ਬੜੀ ਹੈ ਦੱਖ ਹੈ ਧਰੇਕ, ਜਦੋਂ ਉਹਦੀਆਂ ਉਹ ਨਮੋਲੀਆਂ ਲੱਗਦੀਆਂ ਨੇ ਸੁੱਕ ਕੇ ਦਾਖ ਵਰਗੀਆਂ ਬਣ ਜਾਂਦੀਆਂ ਨੇ, ਪਰ ਜਦੋਂ ਮੂੰਹ ਵਿੱਚ ਪਾਉਂਦੇ ਹਾਂ ਮਿਠਾਸ ਨਹੀਂ ਹੁੰਦੀ ਦਾਖ ਮਿੱਠੀ ਹੁੰਦੀ ਹੈ। ਤੇ ਭਾਈ ਗੁਰਦਾਸ ਕਹਿੰਦੇ ਗੁੱਸਾ ਹੋਏ ਤਰਘਾਨੂਆਂ ਕਿਉਂ ਬੜੀ ਹੈ ਦੱਖ ਹੈ, ਆਕੀ ਕੇਰੇ ਖੱਖੜੀ ਕੋਈ ਅੰਬ ਨਾ ਆਖੈ। ਕਹਿੰਦੇ ਦੇਸੀ ਅੱਕ ਦੀ ਜਿਹੜੀ ਖੱਖੜੀ ਹੁੰਦੀ ਹੈ ਨਾ ਜਦੋਂ ਪੱਕ ਜਾਂਦੀ ਹੈ ਅੰਬ ਵਰਗੀ ਹੋ ਜਾਂਦੀ ਹੈ, ਪਰ ਸਵਾਦ ਅੰਬ ਵਰਗਾ ਨਹੀਂ ਹੁੰਦਾ। ਗਹਿਣੇ ਜਿਉਂ ਜਰ ਪੋਸਦੇ ਨਹੀਂ ਸੋਇਨ ਸੱਖ ਹੈ,
आर्टिफिशियल ओदी चमक सोने वर्गी हुंदी है, पर जो जौहरी कोल लेके जाने वह कह दिंदा है ते 100 रुपये का भी नहीं। फटक ना पुजन हीरे वह भरे व्यापे, जिन्हें बलौर बंटिया आप खेडते हैं चमक उन्होंने भी हीरे वर्गी होंगी है, पर प्यारे मुल हीरे वर्गा नहीं होंदा। तो श्री मन भाई गुरदास कहते धौल दीसै साहे दुध साधो गुण साख है, कहते लस्सी तो दुध की शक्ल एको जी है, लस्सी कली पी सकते हैं नहा सकते हैं दुध विचों शक्ति नियामत बना सकते हैं, कहते उसी प्रकार शरीर करके चेहरे करके बाने करके तुहाडा पहरावा एक हो सकता है, पर साध का असाध का पता लग जाता है उसकी करतूत तो। त्यों साध असाध परखियन करतूत सो भख है, कहते साध का असाध का उसकी करतूतों तो पता लग जाता है। जिहड़ा साध हुंदा है वह आप जपद है तो दुनिया के लोगों को जपण का होका दिंदा है, तो जिहड़ा होवे असाध प्यारे वह तो सानू धड़िया च वंड दिंदा है। चौथा पातशाह धन गुरु रामदास महाराज कहिंदा है किस ही धड़ा किया मित्र सुत नाल भाई, किस ही धड़ा किया कुड़म सके नाल जवाई, किस ही धड़ा किया सिकदार चौधरी नाल अपने सवाई, हमारा धड़ा हर रहा समाई। चौथा पातशाह कहता किसी ने धड़ा किया अपने मित्रां नाल पार्टी बना ली, अपने पुत्रां नाल, किसी ने धड़ा अपने कुड़मां ते जवाइयां नाल बना लिया, किसी ने धड़ा बना लिया पार्टी बना ली अपने पिंड दे चौधरी पंचां सरपंचां नाल। सतगुरु कहिंदे मेरा धड़ा मेरा मालक है। पिंड तौर ते चलो एक ग्रुप ने काम करना ही होंदा पिंड दा, जिहड़े ग्रुप नूं सेवा मिल जावे, पर गुरु नानक के घर में जी असं धार्मिक लोग हाँ साडा कोई धड़ा नहीं होना चाहिए। यही कि मैं बहुत सियाणा बन के गल कर रहा, मैं गुरबाणी की कर रहा। गुरु रामदास महाराज कहिंदा हमारा धड़ा हर रहा समाई, कहिंदे मेरा धड़ा है जिहड़ा हर थान ते रमिया परमात्मा। असं जिहड़े धार्मिक लोग हाँ साडा धड़ा श्री गुरु ग्रंथ साहिब जी महाराज है। जे दुनिया प्यार सत्कार करती है उसकी बाणी गाने तां वा, जिवें भगत रविदास ने कहा मेरे शरीर की कोई वैल्यू नहीं, मेरी बरादरी की कोई वैल्यू नहीं, आ जिहड़ा मेरे अंदर नाम चलता इहदा करके मैनूं विपर लोक भी पूजदे ने सत्कार करदे। हमारा धड़ा हर रहा समाई, साडा धड़ा श्री गुरु ग्रंथ साहिब जी महाराज। ते प्यारे पूर्ण तौर ते असी अपने आप नूं समर्पित करना श्री गुरु ग्रंथ साहिब जी महाराज उस साहिब की बाणी का, जो सानूं गुरबाणी इस जग में चानण दुनिया से यह चानण मनारा है कर्म वसै मने आए, पर जो इस गुरु के नाल जुड़न वास्ते ना सानू अवस्था नहीं बनानी पैनी जी कबीर ने कह दी इदा की आ क्लास में कदे ना आ जाओ। कबीर पापी भगत ना भावी कहिंदे जिन्हों का हिरदा शुद्ध ना होवे ना उन्होंने रब की गल ही नहीं चंगी लगती, हर पूजा ना सहाए उन्होंने पिंड चंगा काम हुंदा भी नहीं चंगा लगता, क्यों उन्हों का कसूर नहीं। भगत जी कहते माखी चंदन पर हरै, कहते मक्खी कदे चंदन ते नहीं बहिंदी, जह बगंध तै जाए उन्हें बहना ही जाके गंदगी ते हुंदा। आपां ओ मक्खियां बनना जिहड़ियां मक्खियां इस दाते दे चरणां विच आके बहिंदियां ने। महापुरखां ने तरस कीता है, बाबा आनंद सिंह महाराज ने अपने हत्थी सानू इह सुख सागर अस्थान बख्शिया, बाबा ईश्वर सिंह महाराज ने इस अपने 13 साल के समय में बेअंत गुरमत का प्रचार किया, जिहड़ा दुनिया की सिखां की हिस्टरी में अंकत और अंकत रहेगा। और प्यारे यही नगर को माण मिलिया जो हवालदार ईश्वर सिंह जी जो समय की इस मीडिया ने करवट ली, जदों इतिहास के पन्ने इंटरनेट से चढ़े तो प्यारे वो सूरमे से किड़ियां-किड़ियां पिक्चराइज बन गई जिन्हों का बजट ही कई कई 100 करोड़ का बनया, क्यों क्योंकि संसार से तिने जग जाते ने। महापुरख पढ़ते सन तीनों जग जाते ने दाता ते भगत सूरमे। तो प्यारे साडा ये नगर जिथे सूरमे, साडा ये नगर जिथे धन बाबा ईश्वर सिंह महाराज वर्गे दाते पैदा हो, माण करिया करो, माण करिया करो। तकरीबन नानकसर रहिंदे बड़े साल हो गए, तकरीबन तुहानूं ते पता होगा बाहर दे लोकां नूं सानूं झोरड़ां दे समझदे ने, ते सानूं भी माण मिलदा भी शुक्र है भावें असीं किसे होर पिंड विच पैदा होए साडा उस पिंड नाल नां जुड़ गया, जिहड़े पिंड की धरती नूं लोकी नाम लिया भी नमस्कार करदे ने, नमस्कार करदे ने। तुहानूं कदे डेफिनेशन देनी पवे ना अपनी परिभाषा
ਕਿੱਥੇ ਕਿ ਝੋਰੜਾ ਜੀ ਤੇ ਫਿਰ ਤੁਸੀਂ ਦੱਸੋਗੇ ਵੀ ਝੋਰੜਾ ਭਾਵੇਂ ਰਾਏਕੋਟ ਵਸੀਆਂ ਨਾ ਕੋਈ ਜਾਣਦਾ ਹੋਵੇ ਜਦੋਂ ਤੁਸੀਂ ਬਾਬਾ ਈਸ਼ਰ ਸਿੰਘ ਮਹਾਰਾਜ ਦਾ ਨਾਂ ਲੈ ਦੋਗੇ ਈਸ਼ਰ ਦਾ ਹਵਾਲਦਾਰ ਜੀ ਦਾ ਨਾਂ ਲੈ ਦੋਗੇ ਨਾ ਅਗਲਾ ਝੱਟ ਜਿਹੜਾ ਹਿਸਟਰੀ ਪੜਿਆ ਹੋਵੇਗਾ ਹਾਂ ਸੁਣਿਆ ਉਹਨਾਂ ਬਾਰੇ ਤੁਸੀਂ ਉਸ ਨਗਰ ਦੇ ਵਾਸੀ ਹੋ ਤੁਹਾਡਾ ਪਿਆਰ ਹੈ ਜਿਸ ਪਿਆਰ ਦਾ ਸਦਕਾ ਸਾਰਾ ਨਗਰ ਮੈਂ ਪਹਿਲਾਂ ਕਿਹਾ ਵੀ ਪੰਚਾਇਤ ਤੇ ਇੱਕ ਵੰਡਣੀ ਹੁੰਦੀ ਹੈ ਕੰਮ ਤੇ ਕੁਝ ਬੰਦਿਆਂ ਨੇ ਕਰਨਾ ਹੁੰਦਾ ਹੈ ਜੇ ਹੁਣ ਕਹੀਏ ਵੀ 500 ਬੰਦਾ ਜਿੱਤ ਕੇ ਗਿਆ 500 ਨੇ ਤੁਹਾਡਾ ਪ੍ਰਧਾਨ ਮੰਤਰੀ ਬਣਨਾ ਹੁੰਦਾ ਇੱਕ ਨੇ ਬਣਨਾ ਹੁੰਦਾ ਪਰ ਜਿਹੜਾ ਤੁਸੀਂ ਸਾਂਝੇ ਕੰਮਾਂ ਵਿੱਚ ਪਿਆਰ ਦਿੰਦੇ ਹੋ ਤਕਰੀਬਨ 25-26 ਸਾਲ ਤੋਂ ਮੈਂ ਇੰਨੇ ਕੁ ਸਾਲ ਹੋਏਗੇ ਨਾ ਸਮਾਗਮ ਨੂੰ ਤੇ ਤੁਸੀਂ ਸਾਰੇ ਬੜਾ ਪਿਆਰ ਦਿੰਦੇ ਹੋ ਸਾਰੇ ਗੁਰਮੁਖ ਪਿਆਰੇ ਜਿਹੜੇ ਅਸੀਂ ਤਾਂ ਅਣਦਾੜ ਗਏ ਸਾ ਜਦੋਂ ਕੀਰਤਨ ਇੱਥੇ ਕਰਦੇ ਸਾਰੇ ਬੈਠੇ ਨੇ ਗੁਰਮੁਖ ਪਿਆਰੇ ਜਿਨ੍ਹਾਂ ਦੇ ਘਰਾਂ ਵਿੱਚ ਵੀ ਕੀਰਤਨ ਕਰਦੇ ਰਹੇ ਹਾਂ ਬਾਅਦ ਵਿੱਚ ਇਸ ਦਰਬਾਰ ਵਿੱਚ ਵੀ ਕੀਰਤਨ ਕਰਦੇ ਰਹੇ ਹਾਂ ਤੇ ਤੁਸੀਂ ਬੜਾ ਪਿਆਰ ਕਰਦੇ ਹੋ ਔਰ ਜਿਹੜਾ ਤੁਹਾਡਾ ਇਤਫਾਕ ਹੈ ਸਾਂਝੇ ਕੰਮਾਂ ਦਾ ਜਿਹਦਾ ਕਰਕੇ ਨਗਰ ਨੂੰ ਚਾਰ ਚੰਨ ਲੱਗੇ ਨੇ ਇੰਨੇ ਸੋਹਣੇ ਸਥਾਨ ਬਣੇ ਨੇ ਜਿੱਥੇ ਬਾਬਾ ਜੀ ਨੇ ਧਾਰਮਿਕ ਕੰਮਾਂ ਵਿੱਚ ਤੁਹਾਡਾ ਸਾਥ ਦਿੱਤਾ ਬਾਬਾ ਕੁੰਦਨ ਸਿੰਘ ਮਹਾਰਾਜ ਨੇ ਉੱਥੇ ਜੋ ਸਮਾਜਿਕ ਕੰਮ ਸਨ ਸਕੂਲ ਦੇ ਜਾਂ ਹੋਸਪਿਟਲਾਂ ਦੇ ਉਹ ਵੀ ਬਾਬਾ ਜੀ ਨੇ ਨੇਪਰੇ ਚਾੜੇ ਤੇ ਮੈਨੂੰ ਪਤਾ ਲੱਗਿਆ ਵੀ ਜਿਹੜਾ ਸਰਕਾਰੀ ਥੋੜ੍ਹਾ ਜਿਹਾ ਕੰਮ ਰੰਭਿਆ ਸੀ ਸੰਤ ਗੁਰਮੇਲ ਸਿੰਘ ਨੇ ਉਦੋਂ ਪਹੁੰਚ ਕੀਤੀ ਸੀ ਮੈਨੂੰ ਲੱਗਿਆ ਸ਼ਾਇਦ ਉਹ ਨੇਪਰੇ ਚੜ੍ਹਿਆ ਤੁਹਾਡਾ ਹੋਸਪਿਟਲ ਵਾਲਾ ਵਾਹਿਗੁਰੂ ਕਿਰਪਾ ਕਰੇ ਆਪੇ ਹੋ ਜਾਣਾ ਪਰ ਜਿੱਥੇ ਆ ਕੇ ਅਸੀਂ ਇੱਥੇ ਆ ਕੇ ਕੋਈ ਧੜਾ ਨਹੀਂ ਹਮਾਰਾ ਧੜਾ ਹਰ ਰਿਹਾ ਸਮਾਈ ਸਾਡਾ ਧੜਾ ਸਾਡੀ ਪਾਰਟੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਹੈ ਕਿਉਂਕਿ ਇਸ ਬਾਪੂ ਦੀ ਬੁੱਕਲ ਵਿੱਚ ਬਹਿ ਕੇ ਤੇ ਨਾ ਕੋ ਬੈਰੀ ਨਹੀਂ ਬੇਗਾਨਾ ਸਗਲ ਸੰਗ ਹਮਕੋ ਬਰਿਆਈ ਸਾਡੇ ਸਾਹਿਬ ਨੇ ਕਹਿ ਦਿੱਤਾ ਅਵਲ ਅੱਲਹਿ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ ਏਕ ਨੂਰ ਤੇ ਉਹ ਨਹੀਂ ਕਿਹਾ ਵੀ ਕਿਸੇ ਮਨੂ ਸਿਮਰਤੀ ਦੀ ਗੱਲ ਕਰ ਦਿੱਤੀ ਸਾਡੇ ਸਾਹਿਬ ਦੀ ਬਾਣੀ ਨੇ ਕਹਿ ਦਿੱਤਾ ਸਾਰੇ ਇੱਕੋ ਦੀ ਉਪਜ ਨੇ ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ ਕਹਿਣ ਲੱਗੇ ਕੋਈ ਮੰਦਾ ਨਹੀਂ ਕੋਈ ਮਾੜਾ ਨਹੀਂ ਸਾਰੇ ਉਸ ਅੱਲਾ ਦਾ ਰੂਪ ਨੇ ਉਸ ਵਾਹਿਗੁਰੂ ਪਰਮਾਤਮਾ ਦਾ ਰੂਪ ਨੇ ਏਕ ਪਿਤਾ ਏਕ ਸਕੇਹਮ ਬਾਰੇ ਵਾਹਿਗੁਰੂ ਕਿਰਪਾ ਕਰੇ ਸਾਰੇ ਸਮਾਗਮ ਦਾ ਕੁਟਾਨ ਕੋਟ ਸ਼ੁਕਰ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਉਹ ਵਾਹਿਗੁਰੂ ਕਿਰਪਾ ਕਰ ਦਿੰਦਾ ਮੈਂ ਅਕਸਰ ਬੇਨਤੀ ਕਰਦਾ ਹੁੰਦਾ ਮੇਰਾ ਬਾਬਾ ਧੰਨਾ ਸਿੰਘ ਨਾਲ ਬਹੁਤ ਪਿਆਰ ਹੈ ਕਈ ਵਾਰੀ ਅਜੇ ਤੋਂ ਬਾਬਾ ਆਨੰਦ ਸਿੰਘ ਦੀ ਬਰਸ਼ੀ ਆਵੇਗੀ ਗੱਲ ਕਰਦੇ ਹੁੰਦੇ ਮੈਂ ਕਿਹਾ ਜੀ 35-40 ਸਾਲ ਤੋਂ ਤਾਂ ਮੈਂ ਦੇਖ ਰਿਹਾ ਵੀ ਤੁਸੀਂ ਤਾਂ ਮੇਰੇ ਨਾਲ ਪੁਰਾਣੇ ਹੋ ਮੈਂ ਕਹਿੰਦਾ ਨਾ ਵੀ ਇੱਥੇ ਬਰਸੀ ਬਾਬਾ ਆਨੰਦ ਸਿੰਘ ਆਪ ਹੀ ਮਨਾ ਕੇ ਜਾਂਦੇ ਨੇ ਇੱਥੋਂ ਰਹਿਣ ਵਾਲੇ ਨੂੰ ਪ੍ਰਬੰਧ ਕਰ ਇੰਨੇ ਬੰਦਿਆਂ ਨੂੰ ਕੌਣ ਸਾਂਭੇਗਾ ਆਪਾਂ ਵੀ ਪਿੰਡ ਦਾ ਸਾਂਝਾ ਕੰਮ ਹੋਵੇ ਨਾ ਬੜੀਆਂ ਅੜਚਣਾਂ ਪੈ ਜਾਂਦੀਆਂ ਨੇ ਮੈਂ ਸੱਚ ਕਹਿੰਦਾ ਇਹ ਜਿਹੜਾ ਸਮਾਗਮ ਇੰਨੇ ਸਾਲਾਂ ਤੋਂ ਨਿਰੰਤਰ ਚੱਲ ਰਿਹਾ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਆਪ ਕਰਾਉਂਦੇ ਆ ਸਾਡੀ ਕੋਈ ਔਕਾਤ ਨਹੀਂ ਅਸੀਂ ਕਰ ਜਾਈਏ ਮਤ ਕੋਈ ਮਾਣ ਕਰੋ ਵੀ ਅਸੀਂ ਪੈਸੇ ਨਾ ਕਰ ਜਾਵਾਂਗੇ ਜਾਂ ਵੱਡੇ ਲੰਗਰ ਲਾ ਕੇ ਉਹਦੀ ਕਿਰਪਾ ਵਾ ਜਿਹੜਾ ਸਾਡੇ ਹਿਰਦਿਆਂ ਵਿੱਚ ਪ੍ਰੇਮ ਪੈਦਾ ਕਰਦਾ ਇੰਨੇ ਘੰਟਿਆਂ ਤੋਂ ਬੈਠੇ ਆ ਸਾਰੀ ਅੱਜ ਕੱਲ੍ਹ ਬਿਜੀ ਆ ਕਿਹਦੇ ਕੋਲੇ ਕੰਮ ਟਾਈਮ ਹਰ ਇੱਕ ਨੇ ਜਾਣਾ ਹੁੰਦਾ ਪਰ ਜਦੋਂ ਉਹ ਬਾਪੂ ਹਿਰਦਿਆਂ 'ਚ ਵੱਸ ਜਾਂਦਾ ਨਾ ਜਦੋਂ ਉਹ ਸੱਦਾ ਦਿੰਦਾ ਫਿਰ ਪਿਆਰੇ ਉਹਦਾ ਸੱਦਾ ਜਦੋਂ ਆ ਜਾਵੇ ਨਾ ਫਿਰ ਬੰਦਾ ਸਾਰੇ ਕੰਮ ਛੱਡ ਕੇ ਕਹਿੰਦਾ ਕੋਈ ਨਾ ਛੱਡ ਪਰਾਂ ਪਹਿਲਾਂ ਬਾਪੂ ਦਾ ਸੱਦਾ ਆ ਗਿਆ ਉਹਦੇ ਚਰਨਾਂ ਵਿੱਚ ਹਾਜ਼ਰੀ ਭਰਿਆ ਹੀ ਤੋ ਮੇਰਾ ਕਹਿਣ ਤੋਂ ਭਾਵ ਕੁਟਾਨ ਕੋਟ ਸ਼ੁਕਰ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਜਿਨ੍ਹਾਂ ਨੇ ਕਿਰਪਾ ਕੀਤੀ ਇਹ ਸਾਡੇ 'ਤੇ ਤਰਸ ਕਰਕੇ ਇਹ ਸਾਥੋਂ ਸਮਾਗਮ ਆ ਮਾਂ ਭਿਆਨਕ ਮਹਾਂਮਾਰੀ ਵਿੱਚ ਵੀ ਕਰਵਾ ਲਿਆ ਅਤੇ ਸਤਿਗੁਰੂ ਕਿਰਪਾ ਕਰੇ ਨਗਰ ਖੇੜੇ 'ਤੇ ਸੁੱਖ ਸ਼ਾਂਤੀ ਉਹ ਮਾਲਕ ਦਾ ਜੋ ਮੈਂ ਉਹਦੇ ਚਰਨਾਂ 'ਚ ਅਰਦਾਸ ਕੀਤੀ ਹੈ ਉਹ ਤੋਂ ਬਾਅਦ ਉਹਨਾਂ ਗੁਰਮੁਖਾਂ ਪਾਠੀ ਸਿੰਘਾਂ ਦਾ ਧੰਨਵਾਦ ਜਿਹੜੇ ਸਾਰੇ ਉੱਦਮ ਕਰਦੇ ਨੇ ਪ੍ਰਬੰਧਕ ਕਮੇਟੀ ਨਗਰ ਦੀ ਮੌਜੂਦਾ ਪੰਚਾਇਤ ਸਾਬਕਾ ਪੰਚਾਇਤ ਸਾਰੇ ਗੁਰਮੁਖ ਪਿਆਰੇ ਸੰਗਤਾਂ ਜਿਹੜਾ ਬੜਾ ਪਿਆਰ ਕਰਦੇ ਨੇ ਔਰ ਨਾਨਕਸਰ ਦੇ ਸਾਰੇ ਮਹਾਂਪੁਰਖ ਕੀਰਤਨੀਏ ਜਿਹੜੇ ਬੜਾ ਪਿਆਰ ਕਰਦੇ ਨੇ ਸੱਚਮੁੱਚ ਪਿਆਰ ਹੈ ਨਹੀਂ ਤੇ ਪਹਿਲੀ ਗੱਲ ਟਾਈਮ ਹੀ ਨਹੀਂ ਹੁੰਦਾ ਜੇ ਟਾਈਮ ਹੋਣਾ ਹੋਵੇ ਮਨ ਹੀ ਨਹੀਂ ਕਰਦਾ ਪਰ ਮੈਂ ਰਾਤੀ ਵੀ ਬਾਬਾ ਜੀ ਜੋਨੀ ਜੀ ਨੂੰ ਬੇਨਤੀ ਕੀਤੀ ਅੱਜ ਵੀ ਅਸੀਂ ਰਾਤ ਕਿਹਾ ਤੁਸੀਂ ਕੱਲ੍ਹ ਨੂੰ ਦਿਨੇ ਫਿਰ ਹਾਜ਼ਰੀ ਭਰਿਓ ਰਲ ਮਿਲ ਕੇ ਰੱਬ ਦੇ ਗੀਤ ਗਾਏ ਨੇ ਸਮੁੱਚੇ ਸਮਾਗਮ ਦੀਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਲੱਖਾਂ ਲੱਖਾਂ ਮੁਬਾਰਕਾਂ ਗੁਰੂ ਕਿਰਪਾ ਕਰੇ ਸਾਡੇ ਨਗਰ 'ਤੇ ਸਮੁੱਚੇ ਸੰਸਾਰ 'ਤੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਆਓ ਆਹ ਪੰਗਤੀਆਂ ਪੜ੍ਹ ਕੇ ਸਮਾਪਤੀ ਕਰਾਂਗੇ ਨਾਨਕ ਨਾਮ ਚੜ੍ਹਦੀ ਕਲਾ ਹੋਵੇ ਤੇਰੇ ਪਾਣੇ ਸਰਬੱਤ ਦਾ ਭਲਾ ਹੋਵੇ ਤੇ
कला होवे नानक नाम जड़ दी कला होवे नानक नाम जड़ दी कला होवे तेरे पाणे सरबत दा भला होवे सरबत दा भला अगला प्रोग्राम सेक्रेटरी साहब तो सरवण करो। वाहिगुरु जी का खालसा वाहिगुरु जी की फतेह।